ਲੇ ਸੁਆਮੀ ਅਪਰੰਪਰਾ ਬਲਾਵਲ ਮਹੱਲਾ ਪੰਜਵਾਂ ਸ਼ੰਤ ਮੰਗਲ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਸੁੰਦਰ ਸ਼ਾਂਤ ਦਿਆਲ ਪ੍ਰਭ ਸਰਬ ਸੁਖਾ nid ਪੀਓ ਸੁਖ ਸਾਗਰ ਪ੍ਰਭ ਭੇਟਿਆ ਨਾਨਕ ਸੁਖੀ ਹੋਤ ਇਹੋ ਜੀਓ ਸ਼ੰਤ ਸੁਖ ਸਾਗਰ ਪ੍ਰਭ ਪਾਈਐ ਜਬ ਹੋਵੈ ਭਾਗੋ ਰਾਮ ਮਨਨ ਮਾਨ ਵੰਜਾਈ ਐ ਹਰ ਚਰਨੀ ਲਾਗੋ ਰਾਮ ਛੋੜ ਸਿਆਨ ਪਚਾਤਰੀ ਦੁਰਮਤ ਬੁੱਧ ਤਿਆਗੋ ਰਾਮ ਨਾਨਕ ਪਾਉ ਸਰਲਾਈ ਰਾਮ ਰਾਏ ਥਿਰ ਹੋਏ ਸੁਹਾਗੋ ਰਾਮ ਸੋ ਪ੍ਰਭ ਤਜ ਕਤ ਲਾਗੀ ਐ ਜਿਸ ਬਿਨ ਮਰ ਜਾਈਐ ਰਾਮ ਲਾਜ ਨਾ ਆਵੈ ਗਿਆਨ ਮਤੀ ਦੁਰਜਨ ਬਿਰਮਾਈਐ ਰਾਮ ਪਤ ਤਦ ਪਾਵਨ ਪ੍ਰਭ ਤ્યાਗ ਕਰੇ ਕਹੋ ਕਤ ਤਹਰਾਈਐ ਨਾਮ ਨਾਨਕ ਭਗਤ ਭਾਵੋ ਕਰ ਦਿਆਲ ਕੀ ਜੀਵਨ ਪਦ ਪਾਈਐ ਰਾਮ ਸ੍ਰੀ ਗੋਪਾਲ ਨਾ ਉਚਰਹਿ ਬਲ ਗਈਏ ਦੁਹ ਚਾਰਨ ਰਸ ਨਾਰਾਮ ਰਬ ਭਗਤ ਵੱਛਲ ਨਹਿ ਸੇਵਹੀ ਕਾਇਆ ਕਾਕ ਗ੍ਰਸਨਾਰਾਮ ਭ੍ਰਮ ਮੋਹੀ ਦੁਖ ਨਾ ਜਾਣਹੀ ਕੋਟ ਜੋਨੀ ਬਸਨਾ ਰਾਮ ਨਾਨਕ ਬਿਨ ਹਰ ਅਵਰ ਜੀ ਚਾਹਨਾ ਵਿਸਤਾ ਕਰਿਮ ਪਸ ਮਾਰਾਮ ਲਾਏ ਬਿਰੋ ਭਗਵੰਤ ਸੰਗੇ ਹੋਏ ਮਿਲ ਬੈ ਰਾਗਣ ਰਾਮ ਚੰਦਨ ਚੀਰ ਸੁਗੰਧ ਰਸਾ ਹਉ ਮੈਂ ਬਿਖ ਤਿਆਗਣ ਰਾਮ ਈਤ ਊਤ ਨਹਿ ਡੋਲੀ ਐ ਹਰ ਸੇਵਾ ਜਾਗਣ ਰਾਮ ਨਾਨਕ ਜਿਨ ਪ੍ਰਭ ਪਾਇਆ ਆਪਣਾ ਸਾ ਅਟਲ ਸੁਹਾਗਣ ਰਾਮ ਬਲਾਵਲ ਮਹੱਲਾ ਪੰਜਵਾ ਹਰ ਖੋਜੋ ਵਡਭਾਗੀ ਹੋ ਮਿਲ ਸਾਧੂ ਸੰਗੇ ਰਾਮ ਗੁਣ ਗੋਵਿੰਦ ਸਦ ਗਾਈਐ ਪਾਰ ਬ੍ਰਹਮ ਕੈ ਰੰਗੇ ਰਾਮ ਸੋ ਪ੍ਰਭ ਸਦ ਹੀ ਸੇਵੀਐ ਪਾਈਐ ਫਲ ਮੰਗੇ ਰਾਮ ਨਾਨਕ ਪ੍ਰਭ ਸਰਨਾਗਤੀ ਜਪ ਅਨਤ ਤਰੰਗੇ ਰਾਮ ਇਕ ਤਿਲ ਪ੍ਰਭੂ ਨਾ ਵੀਸਰੈ ਜਿਨ ਸਭ ਕਿਛ ਦੀਨ ਆ ਰਾਮ ਵਡ ਭਾਗੀ ਮੇਲਾਵੜਾ ਗੁਰਮਖ ਪਰਚੀ ਨ ਆ ਰਾਮ ਬਾਹਾਂ ਪਕੜ ਤਮ ਤੇ ਕਾਢਿਆ ਕਰ ਆਪਣਾ ਲੀਨ ਆ ਰਾਮ ਨਾਮ ਜਪਤ ਨਾਨਕ ਜੀਵੈ ਸੀਤਲ ਮਨ ਸੀ ਨ ਆ ਰਾਮ ਕਿਆ ਗੁਣ ਤੇਰੇ ਕਹਿ ਸਕੋ ਪ੍ਰਭ ਅੰਤਰ ਜਾਮੀ ਰਾਮ सिमर सिमर नारायण भई पार ग्रामी राम गुण गावत गोविंद के सब इच्छ पुजामी राम नानक उदरे जाप हरे सबहु का स्वामी राम रास पिने अड़े अपने राम संगे से लोएन नीके राम प्रभु देखत इच्छा पुन्नियां मिल साजन जी के राम अमृत रस हर पाया ਵਿਖਿਆ ਰਸ ਫੀਕੇ RAM ਨਾਨਕ ਜਲ ਜਲ ਹੈ ਸਮਾਇਆ ਜੋਤੀ ਜੋਤ ਮੀਕੇ RAM ਬਲਾਵਲ ਕੀ ਵਾਰ ਮਹੱਲਾ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹੱਲਾ ਚੌਥਾ ਹਰੀ ਉੱਤਮ ਹਰ ਪ੍ਰਭ ਗਾਵੇਆ ਕਰਨਾਦ ਬਲਾਵਲ ਰਾਗ ਅਪਦੇਸ਼ ਗੁਰੂ ਸੁਣ ਮੰਨਿਆ ਤੁਰ ਮਸਤਕ ਪੂਰਾ ਭਾਗ ਸਭ ਦਿਨ ਸਰੇਣ ਗੁਣ ਉਚਰੈ ਹਰ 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 ਉਰ ਲੇਵ ਲਾਗ ਸਭ ਤਨ ਮਨ ਹਰਿਆ ਹੋਇਆ ਮਨ ਖਿੜਿਆ ਹਰਿਆ ਬਾਗ ਅਗਿਆਨ ਅੰਧੇਰਾ ਮਿਟ ਗਿਆ ਗੁਰ ਚਾਨਣ ਗਿਆਨ ਚਿਰਾਗ ਜਨ ਨਾਨਕ ਜੀ ਵੇਖ ਹਰ ਇੱਕ ਨਿਮਖ ਘੜੀ ਮੁਖ ਲਾਗ ਮਹਲਾ ਤੀਜਾ ਬਲਾਵਲ ਤਬਹੀ ਕੀਜੀਐ ਜਬ ਮੁਖ ਹੋਐ ਨਾਮ ਰਾਗਨਾਦ ਸ਼ਬਦ ਸੋਹਣੀ ਜਾਂ ਲਾਗੈ ਸਹਜ ਧਿਆਨ ਰਾਗਨਾਦ ਛੋੜ ਹਰ ਸੇਵੀਐ ਤਾ ਦਰਗਹ ਪਾਈਐ ਮਾਨ ਨਾਨਕ ਗੁਰਮੁਖ ਬ੍ਰਹਮ ਵਿਚਾਰੀਐ ਚੂਕੈ ਮਨ ਅਭਮਾਨ ਪੌੜੀ ਤੂੰ ਹਰ ਪ੍ਰਭੇ ਆਪ ਅਗੰਮ ਹੈ ਸਭ ਤੋਂ ਦੇ ਅਪਾਇਆ ਤੁਹਾਪੇ ਆਪ ਵਰਤਦਾ ਸਭ ਜਗਤ ਸਵਾਇਆ ਤੁਦੇ ਆਪੇ ਤਾੜੀ ਲਾਈਐ ਆਪੇ ਗੁਣ ਗਾਇਆ ਹਰ ਧਿਆਵੋ ਭਗਤੋ ਦਿਨ ਸਰਾਤ ਅੰਤ ਲਏ ਛਡਾਇਆ ਜਿਨ ਸੇਵਿਆ ਤਿਨ ਸੁਖ ਪਾਇਆ ਹਰ ਨਾਮ ਸਮਾਇਆ ਸ਼ਲੋਕ ਮਹਲਾ 3 ਜੀ ਦੂਜੇ ਭਾਏ ਬਲਾਵਲ ਨਾ ਹੋਵੇ ਮਨ ਮੁਖ ਤਾਏ ਨਾ ਪਾਏ ਪਾਖੰਡ ਭਗਤ ਨਾ ਹੋਵੇਈ ਪਾਰ ਬ੍ਰਹਮ ਨਾ ਪਾਇਆ ਜਾਏ ਮਨ ਹੱਟੇ ਕਰਮ ਕਮਾਵਣੀ ਥਾਏ ਨਾ ਕੋਈ ਪਾਏ ਨਾਨਕ ਗੁਰਮੁਖ ਆਪ ਵੀ ਚਾਰੀਐ ਵਿਚੋ ਆਪ ਗਵਾਏ ਆਪੇ ਆਪ ਪਾਰ ਬ੍ਰਹਮ ਹੈ ਪਾਰ ਬ੍ਰਹਮ ਵਸਿਆ ਮਨ ਆਏ ਜੰਮਣ ਮਰਨਾ ਕਟਿਆ ਜੋਤੀ ਜੋਤ ਮਲਾਈ ਮਹੱਲਾ ਤੀਜਾ ਬਲਾਵਲ ਕਰਿਓ ਤੁਮ ਪਿਆਰੇ ਹੋ ਏਕਸ ਸਿਉ ਲਿਵਲਾਈ ਜਨਮ ਮਰਨ ਦੁਖ ਕੱਟੀਐ ਸੱਚੇ ਰਹਿ ਸਮਾਈ ਸਦਾ ਬਲਾਵਲ ਆਨੰਦ ਹੈ ਜੇ ਚਲਹਿ ਸਤਗੁਰ ਭਾਈ ਸਤ ਸੰਗਤੀ ਬਹਿ ਭਾਉ ਕਰ ਸਦਾ ਹਰ ਕੇ ਗੁਣ ਗਾਈ ਨਾਨਕ ਸੇ ਜਨ ਸੋਹਣੇ ਜੇ ਗੁਰਮੁਖ ਮੇਲ ਮਲਾਈ ਪੌੜੀ ਸਭਨਾ ਜੀਆ ਵਿੱਚ ਹਰ ਆਪ ਸੋ ਭਗਤਾ ਕਾ ਮੇਤ ਹਰ ਸਭ ਕੋਈ ਹਰ ਕੈ ਵਸ ਭਗਤਾ ਕੈ ਆਨੰਦ ਘਰ ਹਰ ਭਗਤਾ ਕਾ ਮੇਲੀ ਸਰਬਤ ਸੋਨ ਸਲ ਜਨ ਟੰਗ ਧਾਰ ਹਰ ਸਭਨਾ ਕਾ ਹੈ ਖਸਮ ਸੋ ਭਗਤ ਜਨ ਚਿਤ ਕਰ ਤਉ ਦੇ ਅੱਪੜ ਕੋਈ ਨਾ ਸਕੈ ਸਭ ਝਖ ਝਖ ਪਵੈ ਝਾੜ ਸਲੋਕ ਮਹੱਲਾ ਤੀਜਾ ਬ੍ਰਹਮ ਬਿੰਦਹ ਤੇ ਬ੍ਰਾਹਮਣਾ ਜੇ ਚਲੈ ਸਤ ਗੁਰ ਭਾਈ ਜਿਨ ਕੈ ਹਿਰਦੈ ਹਰ ਵਸੈ ਹਉ ਮੈ ਰੂਗ ਗੁਵਾਈ ਗੁਣ ਰਵਹਿ ਗੁਣ ਸੰਗ ਰਹਿ ਜੋਤੀ ਜੋਤ ਮਲਾਈ ਇਸ ਯੁਗ ਮਹਿ ਵਿਰਲੇ ਬ੍ਰਾਹਮਣ ਬ੍ਰਹਮ ਬਿੰਦਹ ਚੇਤ ਲਾਈ ਨਾਨਕ ਜਿਨ ਕੋ ਨਦਰ ਕਰੇ ਹਰ ਸੱਚਾ ਸੇ ਨਾਮ ਰਹਿ ਲਿਵ ਲਾਈ ਮਹਲਾ 3 ਸਤਿਗੁਰ ਕੀ ਸੇਵ ਨਾ ਕੀਤੀਆ ਸ਼ਬਦ ਨ ਲਗੋ ਭਾਉ ਹਉ ਮੈ ਰੋਗ ਕਮਾਵਣਾ ਹੱਤ ਦੀਰਗ ਬਹੁ ਸਵਾਉ ਮਨ ਹਟ ਕਰਮ ਕਮਾਵਣੀ ਫਿਰ ਫਿਰ ਜੋਨੀ ਪਾਈ ਗੁਰਮਖ ਜਨਮ ਸਫਲ ਹੈ ਜਿਸ ਨੂੰ ਆਪੇ ਲੈ ਮਲਾਈ ਨਾਨਕ ਨਦਰੀ ਨਦਰ ਕਰੇ ਤਾਂ ਨਾਮ ਧਨ ਪੱਲੇ ਪਾਈ ਪੌੜੀ ਸਭ ਵਡਿਆਈਆਂ ਹਰ ਨਾਮ ਵਿੱਚ ਹਰ ਗੁਰਮੁਖ ਧਿਆਈਐ ਜੇ ਵਸਤ ਮੰਗੀਐ ਸਾਈ ਪਾਈਐ ਜੇ ਨਾਮ ਚੇਤ ਲਾਈਐ ਗੋਹਜ ਗੱਲ ਜੀ ਕੀ ਕੀਚੈ ਸਤਗੁਰੂ ਪਾਸ ਤਾਂ ਸਰਬ ਸੁਖ ਪਾਈਐ ਗੁਰਪੂਰਾ ਹਰ ਉਪਦੇਸ਼ ਦੇ ਸਭ ਭੁੱਖ ਲੈ ਜਾਈਐ ਜਿਸ ਪੂਰਬ ਹੋਇ ਲਿਖਿਆ ਸੋ ਹਰ ਗੁਣ ਗਾਈਐ